ਮੱਲੀ ਸਾਹਿਬ ਸਿੱਧੂਆਂ ਦੀ ਜੱਫੀ ਇੱਦਾਂ ਹੀ ਹੁੰਦੀ ਆ। ਹਾਂਜੀ, ਇਹ ਜੱਫੀ ਦਾ ਕਮਾਲ ਹੈ ਕਿ ਅਸੀਂ ਇੱਥੇ ਖੜ੍ਹੇ ਹਾਂ ਅਤੇ ਬੜਾ ਚੰਗਾ ਲੱਗ ਰਿਹਾ। ਪ੍ਰਧਾਨਗੀ ਮੰਡਲ, ਚੇਅਰਪਰਸਨ, ਸਾਰੇ ਪਟਵਾਲ ਦੇ ਸੱਜਣ, ਬਹੁਤ ਬਹੁਤ ਸ਼ੁਕਰਾਨਾ। ਸਾਰੇ ਆਪਣੇ ਆਪਣੇ ਸਬਜੈਕਟਸ ਦੇ ਮਾਹਰ ਡਾਕਟਰ ਸਾਹਿਬ, ਪ੍ਰੋਫੈਸਰ ਸਾਹਿਬ, ਸਾਰੇ ਦੇਸ਼ ਵਿਦੇਸ਼ ਤੋਂ ਆਏ ਹੋਏ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਬਟ ਪਾਗਲ ਸਮਝਦਾ ਕਿ ਮੈਂ ਅੱਜ ਆਪ ਜੀ ਦੇ ਵਿਚਕਾਰ ਹਰ ਇੱਕ ਨੂੰ ਸਮਾਂ ਮਿਲਿਆ। ਵੱਡੇ ਵੱਡੇ ਮੀਡੀਆ ਦੇ ਕਰਮੀ ਆ ਜਿਹੜੇ ਨੇ ਇੱਥੇ, ਉਹਨਾਂ ਦਾ ਵੀ ਜੀ ਆ। ਅਤੇ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਾਂਗਾ, ਇਸ ਦੇਸ਼ ਵਾਸਤੇ ਵਾਸਤੇ ਥੋੜ੍ਹੀ ਜਿਹੀ ਗੱਲ ਕਰਾਂਗਾ ਕਿ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਇਸ ਸਾਂਝ ਨੂੰ ਵਧਾਉਣ ਦੇ ਲਈ, ਉਸ ਦੇ ਬਾਰੇ ਗੱਲ ਕਰਾਂਗਾ। ਮੈਂ ਇੰਡੀਆ ਦਾ ਜੰਮਪਲ, 21 ਸਾਲ ਦਾ ਸੀ, ਆਸਟ੍ਰੇਲੀਆ ਚਲੇ ਗਿਆ, ਮੇਰੇ ਫਾਦਰ ਸਾਹਿਬ ਸੀ ਉੱਥੇ, ਮੈਂ ਉਦੋਂ ਤੋਂ ਖੇਤੀ ਕਰ ਰਿਹਾ। ਮੇਰੇ ਸਾਡੇ ਆਪਣੇ ਫਾਰਮ ਨੇ, ਅਸੀਂ ਬਲੂਬੇਰੀ ਦੀ ਖੇਤੀ ਕਰਦੇ ਹਾਂ ਉਸ ਇਲਾਕੇ ਦੇ ਵਿੱਚ ਜਿੱਥੇ ਇੰਡੀਆ ਤੋਂ ਸਿੱਖਾਂ ਦੇ 1890 ਤੋਂ ਵਸੋਂ ਹੈ, ਅਤੇ ਮੇਰੀ ਵਾਈਫ ਥਰਡ ਜਨਰੇਸ਼ਨ ਬੋਰਨ ਹੈ ਅਤੇ ਮੇਰੇ ਬੱਚੇ ਵੀ ਉੱਥੇ ਨੇ, ਖੇਤੀ ਕਰਦੇ ਹਾਂ ਅਸੀਂ। ਨਾਲ ਦੀ ਨਾਲ ਸਨ ਤਕਰੀਬਨ 1999-2000 ਦੇ ਵਿੱਚ ਪਹਿਲਾ ਪੰਜਾਬੀ ਰੇਡੀਓ ਸਟੇਸ਼ਨ ਅਸੀਂ ਸ਼ੁਰੂ ਕੀਤਾ। 2005 ਦੇ ਵਿੱਚ 24 ਘੰਟੇ ਸ਼ੁਰੂ ਕੀਤਾ ਹਰਮਨ ਰੇਡੀਓ, ਕਿਉਂਕਿ ਹੋਰ ਕੋਈ ਉੱਥੇ ਕਰ ਨਹੀਂ ਸੀ ਗਿਆ, ਅਸੀਂ ਉਹ ਕੰਮ ਸ਼ੁਰੂ ਕੀਤਾ ਜਿਹੜਾ ਪੰਜਾਬੀ ਜ਼ੁਬਾਨ ਦੇ ਲਈ ਜ਼ਰੂਰੀ ਸੀ। ਅਖਬਾਰ ਚੱਲਦੇ ਸੀ ਪਹਿਲਾਂ ਹੀ, ਤਾਂ ਉਸ ਤੋਂ ਬਾਅਦ ਹੋਰ ਵੀ ਕਈ ਰੇਡੀਓ ਸਟੇਸ਼ਨ ਸ਼ੁਰੂ ਹੋਏ ਨੇ ਆਪਣੇ ਆਪਣੇ ਖੇਤਰ ਵਿੱਚ। ਕੌਮੀ ਆਵਾਜ਼ ਲੰਦਨ ਤੋਂ ਚੱਲ ਰਿਹਾ, ਇਹ ਵੀ ਬੜਾ ਅੱਛਾ ਕੰਮ ਕਰ ਰਹੇ ਨੇ, 3-4 ਹੋਰ ਰੇਡੀਓ ਸਟੇਸ਼ਨ ਵੀ ਨੇ। ਸੋ ਕਮਿਊਨਿਟੀ ਵਾਸਤੇ ਅੱਛੀ ਗੱਲ ਹੈ, ਵੰਨਗੀ ਮਿਲਦੀ ਹੈ ਕਮਿਊਨਿਟੀ ਨੂੰ, ਅਤੇ ਅਸੀਂ ਹਮੇਸ਼ਾ ਹੀ ਇਸਦਾ ਸਵਾਗਤ ਕਰਦੇ ਹਾਂ। ਉਸ ਤੋਂ ਇਲਾਵਾ ਮੈਂ ਤਕਰੀਬਨ 24 ਸਾਲ ਤੋਂ ਸਿੱਖ ਗੇਮਜ਼ ਦਾ ਵਲੰਟੀਅਰ ਰਿਹਾ, ਸੇਵਾ ਕੀਤੀ ਹੈ, ਅਤੇ ਮੈਂ ਪਿਛਲੇ 4 ਸਾਲ ਪ੍ਰੈਜ਼ੀਡੈਂਟ ਵੀ ਰਿਹਾ ਇਸ ਔਰਗਨਾਈਜੇਸ਼ਨ ਦਾ। ਅਤੇ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਪਿਛਲੇ ਸਾਲ ਦੁਨੀਆ ਦੀ ਸਾਰਿਆਂ ਨਾਲੋਂ ਵੱਡੀਆਂ ਰੀਜਨਲ ਗੇਮਜ਼ ਬਣੀਆਂ ਨੇ, ਤਕਰੀਬਨ 2.5 ਲੱਖ ਦੇ ਕਰੀਬ ਇਕੱਠ ਹੋਇਆ ਪੰਜਾਬੀਆਂ ਦਾ ਮੈਂਬਰ ਦੇ ਵਿੱਚ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਸੀਗਾ, ਅਤੇ 4500 ਦੇ ਕਰੀਬ ਪਲੇਅਰ ਖੇਡੇ ਆ 3 ਦਿਨ ਦੇ ਵਿੱਚ। ਅਤੇ ਇਸ ਤੋਂ ਇਲਾਵਾ ਹੁਣ ਮੈਂ ਕਿਤਾਬ ਵੀ ਲਿਖੀ ਹੈ, ਪਿਛਲੇ 20 ਸਾਲ ਦਾ ਮੇਰਾ ਧਿਆਨ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਅਤੇ ਉਹ ਵੀ ਮੈਂ ਨਨਕਾਣਾ ਸਾਹਿਬ ਜਾ ਕੇ ਮੱਥਾ ਟੇਕਿਆ। ਬੜਾ ਭਾਗਾ ਵਾਲਾ ਕਿ ਲਾਂਘਾ ਮੈਨੂੰ ਲੱਗਦਾ ਕਿ ਮੇਰੇ ਲਈ ਖੁੱਲ੍ਹਿਆ ਗਿਆ, ਕਿ ਮੈਂ ਬਾਬੇ ਜੀ ਪਿਛਲੇ 5 ਸਾਲ ਤੋਂ ਮੈਂ ਕਿਤਾਬ ਲਿਖ ਰਿਹਾ ਸੀ ਅਤੇ ਕੰਪਲੀਟ ਹੋਈ, ਅਤੇ ਮੈਂ ਮੱਥਾ ਟੇਕਿਆ ਨਨਕਾਣੇ ਦੀ ਧਰਤੀ ਦੇ ਉੱਤੇ ਜਾ ਕੇ ਕਿਤਾਬ ਭੇਟ ਕੀਤੀ। ਸੋ ਵੀ ਮੈਂ ਵਡਭਾਗਾ ਸਮਝਦਾ। ਕਲਿਆਣ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਕਿਤਾਬ ਲਿਖਣਾ ਬੜਾ ਸੌਖਾ ਵੀ ਹੈ। ਮੈਂ ਪਹਿਲਾਂ ਵੀ ਡਾਕਟਰ ਸਾਹਿਬ ਨੂੰ ਪਤਾ ਕਿ 5 ਕਿਤਾਬਾਂ ਪੜ੍ਹ ਕੇ 1/6 ਵੀ ਲਿਖੀ ਜਾ ਸਕਦੀ ਹੈ, ਜਿਹੜਾ ਕਿ ਆਮ ਇੱਕ ਈਜ਼ੀ ਵੇ ਆਉਂਦਾ ਹੈ। ਪਰ ਜਿਹੜੀ ਮੇਰੀ ਫਿਲੋਸਫੀ ਇਹ ਹੈ ਕਿ ਕਿਤਾਬ ਚਾਹੇ ਇੱਕ ਹੀ ਲਿਖੋ, ਪਰ ਇਸ ਤਰ੍ਹਾਂ ਹੋਵੇ ਕਿ ਸਿਰਾ ਹੀ ਹੋਵੇ। ਮੈਂ 5 ਸਾਲ ਅਧਿਐਨ ਕੀਤਾ, ਫੀਲਡ ਦੇ ਵਿੱਚ ਕੰਮ ਕੀਤਾ, ਸਾਊਥ ਦੇ ਵਿੱਚ ਗਿਆ, ਯੋਗ ਕਲਚਰ ਦੀ ਕੰਪੈਰੇਟਿਵ ਸਟੱਡੀ ਹੈ, ਹਿੰਦੂ ਕਲਚਰ ਦੀ ਕੰਪੈਰੇਟਿਵ ਸਟੱਡੀ ਆ, ਅਤੇ ਮੈਂ ਉਹਨਾਂ ਦੇ ਜਿਹੜੇ ਪੈਰੋਕਾਰ ਸੀ ਉਹਨਾਂ ਨਾਲ ਕਾਫੀ ਮਿਲਿਆ, ਉਹਨਾਂ ਦੇ ਵਿੱਚ ਰਿਹਾ, ਦੇਖਿਆ ਵੀ ਉਹ ਕਿਸ ਤਰ੍ਹਾਂ ਕਰਦੇ ਨੇ, ਉਹਨਾਂ ਦੀ ਫਿਲੋਸਫੀ ਕੀ ਹੈ। ਤੋ ਉਸ ਤੋਂ ਬਾਅਦ ਫਿਰ ਇਹ ਕਿਤਾਬ ਹੋਂਦ ਵਿੱਚ ਆਈ ਆ। ਮੇਰੀ ਦਿਲੀ ਇੱਛਾ ਹੈ ਕਿ ਇਸ ਤੋਂ ਬਾਅਦ ਮੈਂ ਇਸਲਾਮ ਨੂੰ ਸਟੱਡੀ ਕਰਾਂ 5-10 ਸਾਲ, ਅਤੇ ਉਸ ਤੋਂ ਬਾਅਦ ਫਿਰ ਅਗਰ ਹੋ ਸਕੇ ਅੱਲਾਹ ਨੇ ਚਾਹਿਆ ਤਾਂ ਜ਼ਰੂਰ ਕੁਛ ਨਾ ਕੁਛ ਪੈਨ ਡਾਊਨ ਕਰਾਂ ਜੋ ਮੇਰੇ ਆਪਣੇ ਤਜ਼ਰਬੇ ਆ। ਜੋ ਪੰਜਾਬੀ ਇੰਸਟੀਚਿਊਟ ਆਫ ਲੈਂਗੁਏਜ ਐਂਡ ਆਰਟ ਐਂਡ ਕਲਚਰ ਕਰ ਰਹੀ ਹੈ, ਬਹੁਤ ਅੱਛਾ ਉੱਦਮ ਹੈ। ਲੰਘ ਕੇ ਫਿਜ਼ੀਕਲ ਬਾਰਡਰ ਜਿਹੜੇ ਨੇ ਉਹ ਖੁੱਲ੍ਹ ਜਾਣਗੇ, ਪਰ ਜਿਹੜਾ ਬੋਲੀ ਦਾ ਪਾੜਾ ਵੀ ਪਿਆ ਹੋਇਆ ਸਾਡੇ, ਸਾਨੂੰ ਪਾਕਿਸਤਾਨ ਪੰਜਾਬ ਦਾ ਜਿਹੜਾ ਕਲਚਰ, ਜਿਹੜਾ ਲਿਟਰੇਚਰ ਹੈ, ਉਸ ਦੀ ਬੜੀ ਲੋੜ ਹੈ ਪੜ੍ਹਨ ਦੀ, ਕਿ ਜੇ ਅਸੀਂ ਲੋਕਾਂ ਨੂੰ ਇੱਥੋਂ ਜਾਂ ਜਾਣਨਾ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਪੰਜਾਬੀਆਂ ਨੂੰ ਜੋ ਗੁਰਮੁਖੀ ਦੇ ਵਿੱਚ ਲਿਟਰੇਚਰ ਸਾਡਾ ਉੱਧਰ ਲਿਖਾਰੀ ਲਿਖ ਰਹੇ ਨੇ, ਉਹਨਾਂ ਦੀ ਬੜੀ ਲੋੜ ਹੈ। ਜੇ ਅਸੀਂ ਇਹਨਾਂ ਨੂੰ ਇਕੱਠਿਆਂ ਕਰਨਾ, ਲਾਂਘਾ ਖੁੱਲ੍ਹ ਗਿਆ ਹੁਣ ਕੀ ਕਰਨਾ ਅਸੀਂ। ਹੁਣ ਜਿਹੜਾ ਇਹ ਆਰਟ ਅਤੇ ਕਲਚਰ ਦਾ ਆਦਾਨ ਪ੍ਰਦਾਨ ਬਹੁਤ ਜ਼ਰੂਰੀ ਹੈ, ਇਸੇ ਲਈ ਮੈਂ ਬੇਨਤੀ ਕਰਦਾ ਪੰਜਾਬੀ ਯੂਨੀਵਰਸਿਟੀ ਨੂੰ, ਹੋਰ ਇੰਸਟੀਟਿਊਸ਼ਨ ਨੂੰ, ਕਿ ਉੱਦਮ ਕਰਨ। ਮੈਨੂੰ ਪਤਾ ਲੱਗਿਆ ਬੜਾ ਵਧੀਆ ਉੱਦਮ ਵੀ ਕਰ ਰਹੇ ਨੇ,
ਕਿ ਦੋਨਾਂ ਦੇਸ਼ਾਂ ਦੇ ਜਿਹੜੇ ਸਕ੍ਰਿਪਟਸ ਨੇ ਪੰਜਾਬੀ ਦੇ, ਸਾਡੇ ਕੋਲ ਦੋ ਸਕ੍ਰਿਪਟਸ ਨੇ ਪੰਜਾਬੀ ਦੇ, ਗੁਰਮੁਖੀ ਤੇ ਸ਼ਾਹਮੁਖੀ। ਇਹਨਾਂ ਦਾ ਜੁਆਇੰਟ ਪ੍ਰੋਗਰਾਮ ਜਾਂ ਇਹਨਾਂ ਸਾਨੂੰ ਦੋਨੇ ਸਮਝ ਆਉਣੇ ਚਾਹੀਦੇ ਆ। ਇਸ ਦੇ ਲਈ ਉੱਦਮ ਜਿਹੜੇ ਨੇ ਕਰਨੇ, ਇਹ ਨੈਕਸਟ ਸਟੈਪ ਹੈ ਜਿਹੜਾ ਅਸੀਂ ਲਾਂਘੇ ਤੋਂ ਬਾਅਦ ਹੁਣ ਇਹ ਲਾਂਘਾ ਖੋਲ੍ਹਣਾ ਹੈ। ਅਤੇ ਵਿਦੇਸ਼ਾਂ ਦੇ ਵਿੱਚ ਵੀ, ਕੈਨੇਡਾ ਤੋਂ ਵੀ ਆਏ ਹੋਏ ਨੇ, ਅਮਰੀਕਾ ਤੋਂ ਵੀ ਆਏ ਹੋਏ ਨੇ। ਅਤੇ ਮੈਨੂੰ ਲੱਗਦਾ ਇਸ ਦੇ ਨਾਲ ਅਸੀਂ ਹੁਣ ਇੱਥੋਂ ਜਿਹੜੇ ਇੰਟਲੈਕਚੁਅਲਸ ਨੇ ਆਪਣੇ ਆਪਣੇ ਸਬਜੈਕਟਸ ਦੇ ਮਹਾਰਤ ਰੱਖਦੇ ਨੇ, ਉਹਨਾਂ ਨੂੰ ਵੀ ਇਨਵਾਈਟ ਕਰੀਏ ਅਸੀਂ ਵਿਦੇਸ਼ਾਂ ਦੇ ਵਿੱਚ, ਉਹਨਾਂ ਦੇ ਵਿਚਾਰ ਜਾਣੀ। ਅਤੇ ਇਸ ਦੇ ਨਾਲ ਸਾਡੇ ਜਿਹੜੇ ਕਲਚਰ ਦੀ ਸਾਂਝ ਪਏਗੀ। ਬਾਕੀ ਰਹੀ ਧਰਮਾਂ ਦੀ ਗੱਲ ਹੈ ਕਿ ਇਸਲਾਮ ਅਤੇ ਸਿੱਖੀ ਦੀ ਸਾਂਝ ਸਿਧਾਂਤਕ ਸਾਂਝ ਹੈ। ਸਿਧਾਂਤ ਫੰਡਾਮੈਂਟਲ ਸਾਡੇ ਇੱਕ ਨੇ। ਜੇ ਇਸਲਾਮ ਦੇ ਵਿੱਚ ਅੱਲਾ ਇੱਕ ਹੈ ਤਾਂ ਸਾਡਾ ਇੱਕ ਓਂਕਾਰ ਹੈ। ਗੁਰਬਾਣੀ ਦੇ ਵਿੱਚ ਤਕਰੀਬਨ 20-25% ਗੁਰਬਾਣੀ ਦੇ ਵਿੱਚ ਇਸਲਾਮਿਕ ਸਿਧਾਂਤਾਂ ਨੂੰ ਐਕਸਪਲੇਨ ਕੀਤਾ ਗਿਆ। ਅੱਲਾ ਦੇ ਕੋਨਸੈਪਟ ਨੇ, ਨਮਾਜ਼ ਪੜ੍ਹਨ ਦੇ ਕੋਨਸੈਪਟ ਨੇ, ਮੁਸਲਮਾਨ ਕੌਣ ਹੋਏਗਾ ਉਸ ਦੇ ਕੋਨਸੈਪਟ ਨੇ। ਅਸੀਂ ਰੋਜ਼ ਪੜ੍ਹਦੇ ਹਾਂ ਜਿਹੜਾ ਗੁਰਮੁਖੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ ਉਸਨੂੰ ਇਸਲਾਮ ਦੇ ਕੋਨਸੈਪਟ ਸਹਿਜ ਸੁਭਾਅ ਹੀ ਪਤਾ ਨੇ। ਪਰ ਜਦੋਂ ਅਸੀਂ ਇਸ ਧਰਤੀ ਦੇ ਵਿਚਰਦੇ ਹਾਂ, ਆਪਣਾ ਮਿਲਾਂਗੇ ਇੱਥੇ, ਤਾਂ ਸਾਨੂੰ ਛੇਤੀ ਸਮਝ ਆਏਗੀ। ਸੋ ਲੋੜ ਹੈ, ਜਿਸ ਤਰ੍ਹਾਂ ਕਲਿਆਣ ਸਿੰਘ ਉਹਨਾਂ ਨੇ ਕੀਤਾ ਹੈ, ਕਿ ਇਹ ਜਿਹੜੇ ਕੋਨਸੈਪਟ ਨੇ ਗੁਰੂ ਗ੍ਰੰਥ ਸਾਹਿਬ ਦੇ, ਇਹ ਸ਼ਾਹਮੁਖੀ 'ਚ ਲਿਖ ਕੇ ਸਾਡੇ ਇਸ ਭਾਈਚਾਰੇ ਦੀ ਪਤਾ ਲੱਗਣੀ ਚਾਹੀਦੇ ਨੇ। ਅਤੇ ਇਸ ਦੇ ਨਾਲ ਜਿਹੜੀਆਂ ਦੂਰੀਆਂ ਨੇ ਉਹ ਘਟਣਗੀਆਂ। ਬਾਕੀ ਪਿਆਰ ਦੀ ਗੱਲ, ਜਿਸ ਤਰ੍ਹਾਂ ਜਸਪ੍ਰੀਤ ਉਹਨਾਂ ਨੇ ਕਿਹਾ, ਸਾਡੇ ਪਹਿਲੇ ਅਮੈਰੀਕਾ ਵਾਲਿਆਂ ਕੈਨੇਡਾ ਵਾਲਿਆਂ ਨੇ ਕਿਹਾ ਕਿ ਉਹਨੂੰ ਰਿਪੀਟ ਕਰਨ ਦੀ ਲੋੜ ਨਹੀਂ, ਉਹਨੂੰ 10 ਗੁਣੇ ਮਲਟੀਪਲਾਈ ਕਰ ਲਓ, ਮੇਰੇ ਨਾਲ ਉਨਾ ਹੋਇਆ। ਇੱਕ ਮੈਂ ਰਿਮਾਰਕ ਜ਼ਰੂਰ ਦੇਣਾ ਚਾਹਾਂਗਾ ਕਿ ਕਰਤਾਰਪੁਰ ਦੇ ਵਿੱਚ ਜਿਸ ਦਿਨ ਮੇਨ ਫੰਕਸ਼ਨ ਸੀਗਾ, ਉਸ ਦਿਨ ਸ਼ਾਮ ਨੂੰ ਜਾ ਕੇ ਮੇਰਾ ਇਹ ਬਿਆਨ ਸੀਗਾ ਕਿ ਅੱਜ ਦਾ ਦਿਨ ਉਹ ਸੀ, ਉਹ ਸਮਾਂ ਸੀ ਜਦੋਂ ਇੱਕ ਕੌਮਨ ਮੈਨ, ਇੱਕ ਆਮ ਆਦਮੀ ਸੁਪਰ ਸਟਾਰ ਸੀ। ਆਮ ਤੌਰ 'ਤੇ ਤੁਸੀਂ ਦੇਖੋ ਕੋਈ ਸੁਪਰ ਸਟਾਰ ਆ ਜਾਏ, ਉਹਦੇ ਨਾਲ ਤਸਵੀਰਾਂ ਖਿਚਾਈਆਂ ਜਾਂਦੀਆਂ ਨੇ, ਆਮ ਲੋਕ ਸਾਡੇ ਆ ਕੇ ਇੱਦਾਂ ਦੇਖਦੇ ਰਹਿੰਦੇ ਨੇ ਦੂਰ ਖੜ੍ਹੇ, ਫੋਟੋ ਵੀ ਨਹੀਂ ਖਿਚਾਉਂਦੀ। ਪਰ ਇਸ ਧਰਤੀ ਦੇ ਉੱਤੇ ਉਹ ਭਾਣਾ ਵਾਪਰ ਰਿਹਾ, ਉਹ ਕੁਛ ਹੋ ਰਿਹਾ ਕਿ ਆਮ ਬੰਦਾ ਤੁਸੀਂ ਗਲੀ 'ਚ ਚੱਲ ਜਾਓ, ਉਹਦੇ ਨਾਲ ਤਸਵੀਰਾਂ ਖਿਚਾਈਆਂ ਜਾ ਰਹੀਆਂ ਨੇ ਬੇਅੰਤ। ਅਤੇ ਇਉਂ ਫੀਲ ਹੋ ਰਿਹਾ ਕਿ ਅ ਕੋਮਨ ਮੈਨ ਇਸ ਸੁਪਰ ਸਟਾਰ। ਸੋ ਇੱਕ ਫੀਲਿੰਗ ਆ ਰਹੀ ਹੈ, ਪਤਾ ਨਹੀਂ ਤਾਂ ਨਾਨਕ ਦੀ ਰਹਿਮਤ ਹੈ, ਪਤਾ ਨਹੀਂ ਕਿਸ ਤਰ੍ਹਾਂ, ਬੜੀ ਮਿਹਰ ਹੈ। ਸੋ ਇੰਨਾ ਕੁਛ ਕਹਿੰਦੇ ਹੋਇਆ ਮੈਂ ਆਪ ਸਭ ਦਾ ਧੰਨਵਾਦ ਕਰਦਾ। ਅਤੇ ਇਹਨਾਂ ਫੁੱਲਾਂ ਦੇ ਵਿੱਚ ਬੜਾ ਮਹਿਕ ਹੈ ਜੀ, ਇਸ ਕਰਕੇ ਕੋਲੇ ਰੱਖੇ ਹੋਏ ਨੇ, ਤੁਸੀਂ ਦੋਨੋਂ ਦੇਖੋ ਧਰਤੀ ਦੇ ਨੇ।